ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਤੁਸੀਂ ਸਾਨੂੰ Instagram ਤੇ ਫੋਲੋ ਨਹੀਂ ਕੀਤਾ ਤਾਂ ਹੁਣੇ Instagram ਖੋਲੋ ਤੇ HS_Turbinator ਨੂੰ ਫੋਲੋ ਕਰੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅੱਜ ਅਸੀਂ ਤੁਹਾਡੇ ਲਈ ਭਗਤ ਸਿੰਘ ਵਰਗੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ ਜੀ। ਜੋ ਅਸੀਂ ਇਸ ਵੀਡੀਓ ਵਿੱਚ ਪੱਗ ਬੰਨਣੀ ਹੈ ਉਸਦੀ ਲੈਂਥ ਬਾਰੇ, ਕੱਪੜੇ ਬਾਰੇ ਤੇ ਹੋਰ ਬਹੁਤ ਕੁਛ ਤੁਹਾਨੂੰ ਵੀਡੀਓ ਵਿੱਚ ਦੱਸਿਆ ਜਾਵੇਗਾ ਜੀ। ਸੋ ਇਸ ਵੀਡੀਓ ਨੂੰ ਪੂਰੀ ਜ਼ਰੂਰ ਦੇਖੋ। ਆਓ ਜੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸਟੈਪ ਹੈ ਜੀ ਪੱਗ ਦੀ ਪੂਣੀ। ਹੁਣ ਤੁਹਾਨੂੰ ਦਿਖਾਇਆ ਜਾਵੇਗਾ ਕਿ ਪੱਗ ਦੀ ਪੂਣੀ ਕਿੱਦਾਂ ਕਰਨੀ ਹੈ। ਸਭ ਤੋਂ ਪਹਿਲਾਂ ਪੱਗ ਦਾ ਇੱਕ ਖੂੰਜਾ ਫੜ ਲੈਣਾ ਹੈ, ਉਸਨੂੰ ਦੂਜੇ ਖੂੰਜੇ ਤੱਕ ਇਕੱਠੀ ਕਰ ਲੈਣਾ ਹੈ। ਜਿਸ ਤਰੀਕੇ ਨਾਲ ਆਪਨੂੰ ਵੀਡੀਓ ਵਿੱਚ ਦਿਖਾਇਆ ਜਾ ਰਿਹਾ ਹੈ ਠੀਕ ਉਸੇ ਤਰੀਕੇ ਦੇ ਨਾਲ ਤੁਸੀਂ ਪੱਗ ਨੂੰ ਇਕੱਠੀ ਕਰਨਾ ਹੈ। ਜਦੋਂ ਪੱਗ ਇਕੱਠੀ ਹੋ ਜਾਂਦੀ ਹੈ ਸਾਰੀ ਤਾਂ ਉਸਨੂੰ ਖੂੰਜੇ ਤੋਂ ਫੜ ਕੇ ਝਾੜ ਲੈਣਾ ਹੈ ਤਾਂ ਕਿ ਸਾਰੀ ਪੱਗ ਉਸੇ ਤਰੀਕੇ ਦੇ ਨਾਲ ਇਕੱਠੀ ਹੋ ਜਾਵੇ। ਹੁਣ ਅਸੀਂ ਪੱਗ ਸ਼ੁਰੂ ਕਰਨ ਜਾ ਰਹੇ ਹਾਂ। ਇਸ ਦੇ ਵਿੱਚ ਅਸੀਂ ਕੋਈ ਬੇਸ ਨਹੀਂ ਬੰਨਣਾ, ਸਿਰਫ ਤੁਸੀਂ ਜੂੜਿਆ ਕਰਕੇ ਪੱਗ ਬੰਨ ਸਕਦੇ ਹੋ। ਸਭ ਤੋਂ ਪਹਿਲਾਂ ਇੱਕ ਪਾਸਿਓਂ ਪੱਗ ਦਾ ਜੋ ਲੜ ਹੈ ਉਸਨੂੰ ਫੜ ਲੈਣਾ ਹੈ ਅਤੇ ਜੂੜੇ ਦੇ ਉੱਪਰੋਂ ਪਹਿਲੇ ਲੜ ਨੂੰ ਲਗਾ ਦੇਣਾ ਹੈ, ਵੱਟ ਪਾ ਕੇ ਲੜ ਨੂੰ ਲਗਾਉਣਾ ਹੈ। ਜੋ ਇਸ ਵੀਡੀਓ ਵਿੱਚ ਪੱਗ ਲਈ ਗਈ ਹੈ ਇਹ ਬਿਨਾਂ ਸੀਣ ਵਾਲੀ ਸਿੰਗਲ ਪੱਗ ਹੈ ਜਿਸਦੀ ਲੈਂਥ ਤਕਰੀਬਨ 6 ਮੀਟਰ ਹੈ ਅਤੇ ਜੋ ਕੱਪੜਾ ਹੈ ਉਹ ਫੁੱਲ ਵੈਲ ਹੈ। ਉਸ ਤੋਂ ਬਾਅਦ ਅਗਲਾ ਲੜ ਜੋ ਕਿ ਸਿਰ ਦੇ ਸੱਜੇ ਪਾਸਿਓਂ ਉੱਪਰੋਂ ਲੜ ਨੂੰ ਲਿਆਉਂਦੇ ਹੋਏ ਵੱਟ ਪਾ ਕੇ ਲਗਾਉਣਾ ਹੈ, ਠੀਕ ਇਸੇ ਤਰੀਕੇ ਦੇ ਨਾਲ ਬਾਕੀ ਲੜ ਵੀ ਲਗਾ ਦੇਣੇ ਹਨ। ਜੋ ਪੱਗ ਦੀ ਅੱਗੇ ਜਾ ਕੇ ਅਸੀਂ ਪੂਣੀ ਕਰਨੀ ਹੈ ਉਸਨੂੰ ਖਿਲਾਰ ਕੇ ਸਾਰੀ ਪੂਣੀ ਨੂੰ ਅਤੇ ਜੋ ਕੰਨੀਆਂ ਹਨ ਦੋਨਾਂ ਨੂੰ ਮਿਲਾ ਕੇ ਪੱਗ ਦੀ ਪੂਣੀ ਕਰ ਲੈਣੀ ਹੈ। ਪੱਗ ਬੰਨਦੇ ਸਮੇਂ ਕਾਹਲੀ ਨਹੀਂ ਕਰਨੀ, ਬਿਲਕੁਲ ਤਸੱਲੀ ਦੇ ਨਾਲ ਪੱਗ ਬੰਨਣੀ ਹੈ। ਜੇਕਰ ਤੁਹਾਨੂੰ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜਾਂ ਫਿਰ ਤੁਸੀਂ ਸਾਨੂੰ Instagram ਤੇ ਡਾਇਰੈਕਟ ਮੈਸੇਜ ਵੀ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਤੁਹਾਡੇ ਕੁਐਸਚਨ ਜਾਂ ਡਾਊਟ ਜਾਂ ਕਿਸੇ ਵੀ ਚੀਜ਼ ਦਾ ਜਵਾਬ ਜੋ ਹੋਵੇਗਾ ਜਲਦੀ ਜਲਦੀ ਦੇਣ ਦੀ ਕੋਸ਼ਿਸ਼ ਕਰਾਂਗੇ। ਹੁਣ ਅਗਲਾ ਲੜ ਲਗਾਵਾਂਗੇ। ਅਸੀਂ ਪੱਗ ਨੂੰ ਸੱਜੇ ਪਾਸਿਓਂ ਉੱਪਰੋਂ ਥੱਲੇ ਵੱਲ ਨੂੰ ਲੈ ਕੇ ਆਉਣਾ ਹੈ ਅਤੇ ਖੱਬੇ ਪਾਸਿਓਂ ਥੱਲੇ ਉੱਪਰ ਵੱਲ ਨੂੰ ਜਾਣਾ ਹੈ। ਜਿਸ ਤਰੀਕੇ ਨਾਲ ਅਸੀਂ ਪਟਿਆਲਾ ਸ਼ਾਹੀ ਪੱਗ ਬੰਨਦੇ ਹਾਂ ਠੀਕ ਉਸੇ ਤਰੀਕੇ ਦੇ ਨਾਲ ਆਪ ਜੀ ਨੇ ਇਹ ਪੱਗ ਬੰਨਣੀ ਹੈ। ਇਸ ਤਰੀਕੇ ਦੀ ਪੱਗ ਬੰਨਣ ਲਈ ਆਪ ਜੀ ਨੂੰ ਕੁਛ ਖਾਸ ਗੱਲਾਂ ਦਾ ਧਿਆਨ ਰੱਖਣਾ ਪਵੇਗਾ ਜੋ ਕਿ ਇਸ ਦੇ ਵਿੱਚ ਜਿਹੜਾ ਅਸੀਂ ਆਖਰੀ ਲੜ ਲਗਾਉਂਦੇ ਹਾਂ ਇੱਕ ਉਹ ਅਲੱਗ ਤਰੀਕੇ ਨਾਲ ਲਗਾਉਣਾ ਹੈ ਅਤੇ ਜੋ ਅਸੀਂ ਪਹਿਲਾਂ ਲੜ ਲਗਾਇਆ ਹੈ ਉਸਨੂੰ ਅਸੀਂ ਬਾਅਦ ਵਿੱਚ ਠੀਕ ਕਰਾਂਗੇ, ਉਸਨੂੰ ਅਸੀਂ ਥੋੜ੍ਹਾ ਸਾਈਡ 'ਤੇ ਕਰਨਾ ਹੈ। ਜੋ ਆਮ ਪੱਗ ਹੁੰਦੀ ਹੈ ਉਹਦੇ ਵਿੱਚ ਅਸੀਂ ਪਹਿਲਾਂ ਲੜ ਨੱਕ ਦੀ ਸਿਹਤ ਨੂੰ ਲਗਾਉਂਦੇ ਹਾਂ ਅਤੇ ਇਸ ਦੇ ਵਿੱਚ ਅਸੀਂ ਨੱਕ ਦੀ ਸਿਹਤ ਨੂੰ ਨਹੀਂ ਅੱਖ ਦੀ ਸਿਹਤ ਨੂੰ ਲਗਾਵਾਂਗੇ ਜੋ ਆਪ ਜੀ ਨੂੰ ਅੱਗੇ ਵੀਡੀਓ ਵਿੱਚ ਦਿਖਾਇਆ ਜਾਵੇਗਾ।
ਉਂਗਲੀ ਤੇ ਅੰਗੂਠੇ ਦੀ ਮਦਦ ਨਾਲ ਪੱਗ ਵਿੱਚ ਵੱਟ ਪਾ ਕੇ ਤੁਸੀਂ ਲੜਨ ਨੂੰ ਲਗਾਉਣਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰੋ, ਕਮੈਂਟ ਕਰਕੇ ਦੱਸੋ ਸਾਨੂੰ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਅਤੇ ਸਾਡੀ ਇਸ ਵੀਡੀਓ ਨੂੰ ਆਪਣੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰੋ ਤਾਂ ਕਿ ਉਹ ਵੀ ਉਹਨਾਂ ਨੂੰ ਵੀ ਪਤਾ ਲੱਗੇ ਕਿ ਭਗਤ ਸਿੰਘ ਵਰਗੀ ਪੱਗ ਕਿਸ ਤਰੀਕੇ ਨਾਲ ਬੰਨਣੀ ਹੈ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਹੁਣ ਅਸੀਂ ਆਖਰੀ ਲੜ ਲਗਾਵਾਂਗੇ ਜੋ ਕਿ ਅੱਖ ਦੇ ਕੋਲੋਂ ਥੋੜ੍ਹਾ ਥੱਲੇ ਨੂੰ ਹੋਵੇਗਾ, ਅਤੇ ਜਦੋਂ ਅਸੀਂ ਮੱਥੇ ਤੱਕ ਜਾਣਾ ਹੈ ਉੱਥੋਂ ਥੋੜ੍ਹਾ ਅਸੀਂ ਲੜ ਨੂੰ ਉੱਪਰ ਨੂੰ ਚੁੱਕ ਜਾਣਾ ਹੈ, ਅਤੇ ਜਦੋਂ ਪੱਗ ਦੀ ਨੋਕ 'ਤੇ ਜਾਣਾ ਹੈ ਉੱਥੋਂ ਥੋੜ੍ਹਾ ਥੱਲੇ ਨੂੰ ਲੈ ਜਾਣਾ ਹੈ। ਜੋ ਬਚਦਾ ਕੱਪੜਾ ਹੈ ਉਹ ਅਸੀਂ ਲੜਾਂ ਵੱਲ ਦੇ ਪਾਸੇ ਫਸਾ ਦੇਣਾ ਹੈ। ਜਿਹੜਾ ਅਸੀਂ ਪਹਿਲਾਂ ਲੜ ਲਗਾਇਆ ਸੀ ਸਿਰ ਦੇ ਉੱਤੋਂ ਦੀ, ਉਸ ਦੇ ਨਾਲ ਅਸੀਂ ਆਪਣਾ ਸਿਰ ਢੱਕ ਲੈਣਾ ਹੈ। ਅੰਗੂਠੇ ਦੀ ਮਦਦ ਦੇ ਨਾਲ ਜੋ ਹੈ ਅਸੀਂ ਪਹਿਲਾ ਲੜ ਖਿਸਕਾ ਕੇ ਅੱਖ ਦੀ ਸਿਰ ਨੂੰ ਕਰ ਲੈਣਾ ਹੈ। ਉਂਗਲੀ ਅਤੇ ਅੰਗੂਠੇ ਦੀ ਮਦਦ ਨਾਲ ਜੋ ਵੱਟ ਹੈ ਉਹਨਾਂ ਨੂੰ ਅਸੀਂ ਨੇੜੇ ਨੇੜੇ ਕਰ ਲੈਣਾ ਹੈ। ਜੋ ਬਚਦਾ ਕੱਪੜਾ ਸੀ ਇਸਨੂੰ ਅਸੀਂ ਪੱਗ ਦੇ ਪਿੱਛੇ ਫਸਾ ਦਿੱਤਾ ਹੈ। ਜਿਹੜਾ ਅਗਲਾ ਸਟੈਪ ਹੈ ਉਹ ਹੈ ਕਿ ਜੋ ਲੜ ਅਸੀਂ ਮੂੰਹ ਵਿੱਚ ਪਾਇਆ ਸੀ ਉਸਨੂੰ ਕਿਸ ਤਰੀਕੇ ਨਾਲ ਲਗਾਉਣਾ ਹੈ। ਉਸਦੇ ਇੱਕ ਖੁੰਜਾ ਫੜ ਕੇ ਸਭ ਤੋਂ ਪਹਿਲਾਂ ਪਿੱਛੇ ਲਗਾ ਦੇਣਾ ਹੈ, ਉਸ ਤੋਂ ਬਾਅਦ ਜੋ ਦੂਜਾ ਖੁੰਜਾ ਹੈ ਉਸਨੂੰ ਲਗਾ ਦੇਣਾ ਹੈ ਪਿੱਛੇ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਸਾਡੀ ਭਗਤ ਸਿੰਘ ਵਰਗੀ ਪੱਗ ਬੱਜ ਕੇ ਤਿਆਰ ਹੋ ਚੁੱਕੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸਾਡੀ ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।